ਅਸੀਂ ਨਹੀਂ ਚਾਹੁੰਦੇ ਜੀ ਕਿਸੇ ਟੀਮ ਦਾ ਕੋਈ ਵਾਧੂ ਗੇੜਾ ਬੱਚੇ ਨੇ ਬਾਈ ਜੀ ਮੈਚ ਲਾਈ ਲਓ ਜੀ ਭਾਈ ਜੀ ਮੈਚ ਸ਼ੁਰੂ ਕਰੀਏ ਜੀ ਮੈਚ ਲਾ ਵਾਲੇ ਪਾਸੇ ਬਾਈ ਦੀ ਸ਼ੁਰੂਆਤ ਕਰ ਲਈ ਜੀ ਆਪਾਂ ਬੇਦੀ ਵੀਰਾਂ ਸਾਡਿਆਂ ਨੂੰ ਬਹੁਤ ਸੋਹਣਾ ਵਟਾਵਾ ਹੋਵੇ ਟੀਮਾਂ ਦੇ ਦਰਮਿਆਨ ਜੀ ਦੀ ਸ਼ੁਰੂਆਤ ਲਈ ਬਲਰਾਜ ਲਈ ਰੇਸ ਦੇ ਦਿਓ ਜਲਦੀ ਨਾਲ ਮੈਚ ਜਿਹੜਾ ਸ਼ੁਰੂ ਕਰੀਏ ਆਪਾਂ ਸਹੀ ਚਾਰ ਓਵਰਾਂ ਦਾ ਮੈਚ ਹੀ ਹੈ ਹਾਂਜੀ ਹਾਂਜੀ ਚਾਰ ਗੁਰਮੀਤ ਜਸ਼ਨ ਭਰਾ ਸਾਡਾ ਹਾਂਜੀ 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 ਉੱਥੇ ਹੋ ਗਿਆ ਹਾਂਜੀ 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 ਬਾਈ ਨੂੰ ਬੇਨਤੀ ਹੈ ਬਾਈ ਬਣ ਕੇ ਟੂਰਨਾਮੈਂਟ ਚੱਲੀ ਜਾਂਦਾ ਹੈ ਵੀਰ ਬਣ ਕੇ ਰਿਕੁਐਸਟ ਹੀ ਹੈ ਚਲੋ ਜੀ ਕਰੋ ਸ਼ੁਰੂ ਮੈਚ ਲੈ ਕੇ ਰੱਬ ਦਾ ਨਾ ਮੈਚ ਬੜਾ ਧਾਕੜ ਹੋ ਰਿਹਾ ਟੀਮਾਂ ਦੋਨੇ ਹੀ ਪਾਸੇ ਕਾਪੇ ਅਰਗੇ ਗੱਲ ਤਾਂ ਚੈੱਕ ਕਰਨ ਤੇ ਆ ਨਾ ਤੁਸੀਂ ਲੱਗ ਜਾਓ ਚਲੋ ਕਰੋ ਸ਼ੁਰੂ ਬਈਓ ਜਾਓ ਯਾਰ ਪੈਰ ਜਾਓ ਬਣ ਗਏ ਪੈਰ ਹੀ ਨਹੀਂ ਪੈਰ ਹੀ ਲਾ ਦਿਓ ਆ ਜਾਣਗੇ ਬਈ ਯਾਰ ਤੁਹਾਡੇ ਫਾਇਦਾ ਮੈਚ ਖੇਡ ਲਓਗੇ ਸਾਡਾ ਕੀ ਅਸੀਂ ਆ ਗਏ ਕਬੂਲ ਦੀ ਰਹੇਗਾ ਲਾੜ ਦੇਣਾ ਹੋਊਗਾ ਹਾਂਜੀ ਹਾਂਜੀ ਆ ਵੈਰੀ ਗੁੱਡ ਆ ਤੇਰੇ ਪਰਫਾਰਮੈਂਸ ਬਹੁਤ ਵਧੀਆ ਤੇਰੇ ਖੁੱਲੀ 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 ਲਾਦਲੇ ਪਾਸੇ ਕਹਿੰਦੇ ਪਹਿਲੀ ਵਾਰੀ ਸ਼ਰਾਬ ਹੀ ਨਹੀਂ ਕਹਿੰਦੇ ਹੈਰੀ ਨੇ ਕਰ ਦਿੱਤੀ ਹੈ ਤੇ ਪਹਿਲੀ ਵਾਰ ਦੇ ਪਾਸੇ ਸਰਦਾਰ ਦੀ ਠੇਕੇਦਾਰ ਦੇ ਕਾਪਾ ਕਾਕਾ ਫੁੱਲੂ ਫੇਰੇ ਪਿੰਡ ਦਾ ਲਾਦਲੇ ਪਾਸੇ ਕਹਿੰਦੇ ਫੋਜੀ ਕਮਾਲ ਪਹਿਲੀ ਵਾਰ ਤੇ ਆਓ ਖਿਡਾਰੀ ਰਹਿੰਦੇ ਨੇ ਉੱਡ ਕੇ ਵਾਪਸ ਲਓ ਸਰਦਾਰ ਠੇਕੇਦਾਰ ਜਿਹੜਾ ਕਹਿੰਦੇ ਮੋੜ ਦਿੱਤਾ ਬੰਦੇ ਨੇ ਚੱਲਦੇ ਪਹਿਲੀ ਜੇਤੂ ਇੱਕ ਪਜਾਲਾ
ਕਿੰਨੇ ਆ ਜਾਂਦੇ ਮਹੀਨੇ? ਇੱਕ ਤਰਨ ਵਾਲਾ ਬਹੁਤ ਘੱਟ। ਕਿੰਨੇ? ਬਹੁਤ ਬਹੁਤ ਧੰਨਵਾਦ ਮੇਲੇ ਦੇ ਸਰਦਾਰ ਮਨਜੀਤ ਸਿੰਘ ਜੀ ਸਾਡੇ ਬਹੁਤ ਸਰਦਾਰ ਨਾਲ ਹੀ ਭਾਦਰ ਬਾਈ ਜੀ ਸਾਡੇ ਬਾਹਵਾਂ ਪਿੰਡ ਤੋਂ ਕਹਿੰਦੇ ਪਹੁੰਚੇ ਇਕੱਲਾ ਮੈਚ ਚੱਲ ਦੇਣਾ। ਨਹੀਂ ਉਹ ਮੈਂ ਤੁਹਾਡੀ ਗੱਲ ਸਹਿਮਤ ਹਾਂ, ਟੂਰਨਾਮੈਂਟ ਦੇ ਵਿੱਚ ਵਿੱਚ ਮੈਂ ਆਪਾਂ ਨਹੀਂ ਸਟਾਰਟ ਕਰਦੇ। ਬਹੁਤ ਬਹੁਤ ਧੰਨਵਾਦ ਬਹਾਦਰ ਮੈਂਬਰ ਜੀ ਨਾਲ ਚਾਨਣ ਬਾਈ ਸਾਡਾ ਨਾਲ ਗੱਡੀ ਹੋਈ ਨੇ ਨਾਲ ਸਾਹਮਣੇ ਵੀਰ ਜੀ ਸਾਡੇ ਜਿਹੜੇ ਵਿਸ਼ੇਸ਼ ਤੌਰ ਤੇ ਕਹਿੰਦੇ ਪਹੁੰਚੇ ਹੋਏ ਆ। ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ ਸਾਡੇ ਭਰਾਵਾਂ ਦਾ। ਲਾਲਾ ਦੇ ਪਾਸੇ ਕਹਿੰਦੇ ਹੈਰੀ ਬਾਲ ਕੋਲਾ ਜੀ ਕਹਿੰਦੇ ਤਿਆਰ ਦਾ ਪਿਆਰਾ ਖੇਡ ਮੈਦਾਨ ਦੇ ਵਿੱਚ। ਦੂਜੇ ਪਾਸੇ ਕਹਿੰਦੇ ਦੇਖੇਗਾ ਖਿਡਾਰੀ ਕਹਿੰਦੇ ਫਿਰ ਖਿਡਾਰੀ ਵਾਪਸ ਬਾਈ ਦਰਬਾਰੇ ਦਾ ਕਮੈਂਟ ਆ ਡੇਲੀ ਬਲੌਗਰ ਬਾਈ ਰੋਜ਼ ਦਾ ਬਲੌਗ ਪਾਉਂਦੇ ਆ ਉਹ ਵੀ ਖਿਡਾਰੀ ਕਈ ਮਤਲਬ ਹੈਗੇ ਜਿਨ੍ਹਾਂ ਦੀ ਕਰੋੜਾਂ ਚ ਕਮਾਈ ਵੀ ਹੈ ਲੱਖਾਂ ਦੀ ਚੱਲ ਹੁੰਦੀ ਹੁੰਦੀ ਹੈ ਤੁਸੀਂ ਇਹ ਪਹਿਲਾ ਮੁਲਕੀ ਦਾ ਮੁਕਾਬਲਾ ਹੋਵੇਗਾ ਜੀ ਚੱਲਦੇ ਪਏ ਜੀ ਜੇਤੂ ਖੇਡੇਗੀ ਦਰਬਾਰੇ ਦੇ ਨਾਲ। ਇਹ ਟੀਮ ਅਨਾਊਂਸ ਕਰ ਦੇਣਾ ਕਿ ਬੇਨਤੀ ਹੈ ਪੰਜਾਬਾਂ ਦੇ ਨਾਲ ਹੀ ਕਹਿੰਦੇ ਭਜਾਉਣ ਇਹ ਪਹਿਲਾ ਮੁਲਕੀ ਦਾ ਮੁਕਾਬਲਾ ਹੋਵੇਗਾ ਤਾਂ ਟੀਮ ਅਨਾਊਂਸ ਲਈ ਆ ਜਾ ਭਜਾਉਣ ਦੇ ਨਾਲ ਹੀ ਕਹਿੰਦੇ ਮੇਰੇ ਪਾਸੇ ਭਜਾਉਣ ਦੀ ਟੀਮ ਆ ਗਈ ਪੰਜਾਬੀ ਆ ਕੇ ਬਣਾ ਦੇ ਪੇਸ਼ਾ ਭੇਜ ਦੇ ਮੁੰਡੇ ਨੂੰ ਪੈਂਦੀ ਬਾਲ ਬਾਕੀ ਦੱਸ ਕੇ ਵੀ ਕੱਲ ਨੂੰ ਬਾਲ ਟੌਪ ਦੀ ਪਹਿਲਾ ਓਵਰ ਸਮਾਪਤ। ਇੱਕ ਮਤਲਬ ਸਿੰਗਰ ਆ ਰਿਹਾ ਬਹੁਤ ਮਸ਼ਹੂਰ ਪੰਜਾਬ ਦਾ ਤੇ ਉਹ ਸਰਪ੍ਰਾਈਜ਼ ਆ ਵੀ ਕਿਹੜਾ ਆ ਰਿਹਾ ਕਮੇਟੀਆਂ ਨੂੰ ਵੀ ਦੱਸਿਆ ਨਹੀਂ ਮੈਂ ਤੁਹਾਡੇ ਸਾਹਮਣੇ ਲਾਈਵ ਆਪਾਂ ਉਤਰੀ ਦੱਸਾਂਗੇ ਇਹਨਾਂ ਨੂੰ ਸਿੰਗਰ ਜੀ ਆ ਗਏ ਹੁਣ ਸਾਡੇ ਲਈ ਸਰਪ੍ਰਾਈਜ਼ ਆ ਇਹ ਦੋ ਸਕੋਰ ਹੈ ਜੀ ਪਹਿਲੇ ਓਵਰ ਤੋਂ ਬਾਅਦ। ਬਾਕੀ ਦੋਸਤੋ ਆ ਲਿੰਕ ਕਿਹੜਾ ਲਾਈਵ ਦਾ ਇਹਨੂੰ ਕਾਪੀ ਕਰਕੇ ਵਟਸਐਪ ਤੇ ਸ਼ੇਅਰ ਕਰ ਦਿਓ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ ਤੇ ਜਿਵੇਂ ਕਿ ਪਤਾ ਵੀ ਠੰਡ ਬਹੁਤ ਹੈ ਠੰਡ ਵਿੱਚ ਅਸੀਂ ਵੀ ਤੁਹਾਡੇ ਮਾਰੇ ਤੁਹਾਨੂੰ ਪਿਆਰ ਕਰਦੇ ਹਾਂ ਤੁਸੀਂ ਸਾਨੂੰ ਕਰਦੇ ਹੋ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਕਿਉਂ ਜੀ ਦੋਸਤੋ ਬਹੁਤ ਹੈ ਜੀ ਤੇ ਦੋਸਤ ਨੂੰ ਧੂਈ ਲੱਗ ਦੇਣੀ ਪਊ ਮੈਨੂੰ ਲੱਗਦਾ ਇੱਕ ਵਿਚਾਰ ਆਨ ਲਿਸਟ ਹੈ ਤੇ ਇੱਕ ਸ਼ਰਟ ਵੀ ਮਗਰ ਹੁੱਡੀ ਵੀ ਕੈਨੇਡਾ ਦੀ ਪਾਈ ਬੈਠਾ ਤੇ ਕੈਨੇਡਾ ਦੇ ਵਿੱਚ ਠੰਡ ਲੱਗਣ ਲੱਗ ਜਾਂਦੀ ਹੈ ਲੈ ਵੀ ਦੋਸਤੋ ਲਾਗਲੇ ਪਾਸੇ ਕਹਿੰਦੇ ਖੇਡਾ ਸ਼ਾਟ ਤੇ ਕੋਟ ਭਾਈ ਵਾਲਾ ਕਹਿੰਦੇ ਮੁੰਡਾ ਮੰਨ ਲਾਗਲੇ ਪਾਸੇ ਜੱਸੀ ਚਾਰ ਸਕੋਰ ਦੇ ਫਾਂਦੇ ਜਿਹੜੇ ਕਹਿੰਦੇ ਕਰ ਗਿਆ ਖੇਡ ਮੈਦਾਨ ਦੇ ਵਿੱਚ ਜਿਹੜੇ ਚਾਰ ਸਕੋਰ ਦੇ ਕਹਿੰਦੇ ਫਾਂਦੇ ਜਿਹੜੇ ਜੱਸੂ ਨੇ ਕਹਿੰਦੇ ਜੋੜ ਦਿੱਤੇ ਹੈ ਰਾਜਪੁਰ ਦੇ ਵੀ ਕਹਿੰਦੇ ਸਿੱਧੂਪੁਰ ਦੇ ਪਿੰਡ ਕਹਿੰਦੇ ਮੁੰਡੇ ਦਾ ਲਾਭ ਵਿਸ਼ਾਲਾ ਕਹਿੰਦੇ ਸੀਤੋ ਦੀ ਕਹਿੰਦੇ ਧਰਤੀ ਦਾ ਹੈ ਬਾਲਪੁਰ ਦੇ ਵੀ ਕਹਿੰਦੇ ਉਸ ਸਮੇਂ ਕਹਿੰਦੇ ਤਿਆਰ ਫਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ ਪੈਂਦੀ ਬਾਲ ਲਾਲ ਸਰਦਾਰ ਦੇ ਪਾਸੇ ਖੇਡਾ ਸ਼ਾਟ ਜਸਨ ਕੋਟ ਭਾਈ ਦਾ ਸ਼ਾਟ
ਆਪਣੇ ਕਿੰਨੇ ਖਿਡਾਰੀ ਬਾਹਰ ਦੇ ਮੈਂ ਟਾਈਮ ਹੀ ਨਹੀਂ ਪਤਾ ਦੋ ਕੱਪ ਦੀ ਪਿੰਡ ਦੀ ਟੀਮ ਹੈ ਨੀ ਬਾਈ ਹੈਗੇ ਆ ਮੁੰਡੇ ਘੱਟ ਖੇਡਦੇ ਆ ਗੋਰਾ ਟਰਾਈ ਕਰਦਾ ਦੋਨੇ ਪਾਸੇ ਕਿਵੇਂ ਦੇਖੇਗੇ ਕੋਟ ਭਾਈ ਵਾਲਾ ਇੱਕ ਸਕੋਰ ਦੇ ਕੇ ਦਿਖਾਉਂਦੇ ਆ ਲਾਈਵ ਦੇ ਬੈਟਰੀ ਵਾਲੀ ਖੰਭ ਹੈ ਮੈਂ ਜਦੋਂ ਵਿੱਚ ਲਾਇਆ ਲਾਈਵ ਨੂੰ ਤਾਂ ਬੱਜੇ ਬੈਟਰੀ ਹਜ਼ਰ ਸਫਤ ਭਾਈ ਸਾਡਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜਿਹੜੇ ਭਰਾ ਸਾਡੇ ਕਹਿੰਦੇ ਪਹੁੰਚੇ ਹੋਏ ਆ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਾਂਗਾ ਲਾਲੇ ਪਾਸੇ ਜਸੂਆ ਕੋਟ ਭਾਈ ਪਿੰਡ ਦਾ ਜਿਹੜਾ ਕਹਿੰਦੇ ਭਾਈ ਗੱਲਾਂ ਖੇਡ ਬਣਾਉਣ ਦੇ ਵਿੱਚ ਹਿੱਸੇਲਾ ਭਾਈ ਕੋਟਲਾ ਮਸ਼ਹੂਰ ਵਾਲਾ ਸਾਰ ਪਰ ਲੱਗ ਜੇ ਵਿਚਾਲੇ ਠੋਕਿਆ ਖੋਪੜ ਦੇ ਕੋਟ ਭਾਈ ਵਾਲਾ ਕਹਿੰਦੇ ਜੱਸੋ ਕਹਿੰਦੇ ਬਾਬੂ ਰਾਜ ਵਾਲੀ ਖਾਣ ਦੇ ਕਹਿੰਦੇ ਗੱਲ ਕੀਤੀ ਹੈ ਉਹਨਾਂ ਪਿੰਡਾਂ ਦੇ ਲਾਭ ਸਮਾਪਤ ਭਾਈ ਦੋ ਰਨ ਤੋਂ ਬਾਅਦ ਆਊਟ ਆਫ ਕੰਟਰੀ ਦੇ ਪਲੇਅਰ ਆ ਰਹੇ ਆ ਕੁਛ ਕਿੰਨੇ ਹੋ ਗਏ ਦਸ ਹੋ ਗਏ ਗਿਆਰਾਂ ਜੀ ਹੈਰੀ ਜੀ ਬੋਲਿੰਗ ਤੇ ਗਏ ਸ਼ੁਰੂਆਤ ਕਹਿੰਦੇ ਹੀਰੇ ਨੇ ਕਰ ਦਿੱਤੀ ਹੈ ਪਹਿਲੀ ਵਾਰ ਦੇ ਕੋਟ ਭਾਈ ਦਾ ਜੱਸੂ ਕਰਨਾ ਤੁਸੀਂ ਬਾਹਰ ਹਵਾ ਦੇ ਵਿੱਚ ਆ ਕੇ ਖੁੱਲੂ ਫਿਰ ਦੀ ਧਰਤੀ ਲੈ ਕੇ ਕਾਪਾ ਲਾਲੇ ਪਾਸੇ ਕਹਿੰਦੇ ਕਰ ਗਿਆ ਕਮਾਲ ਲਾਰੀ ਦਾ ਕਹਿੰਦੇ ਉੱਡ ਕੇ ਵਾਪਸ ਕੱਲ ਦੇ ਮੇਲੇ ਦਾ ਕਹਿੰਦੇ 40,000 ਦਿੱਤੇ ਪੁੱਲ ਤੇ ਬੱਲੇ ਬੱਲੇ ਕਰਾਈ ਕਹਿੰਦੇ ਕਹਿੰਦੇ ਸਾਲ ਮੰਜ਼ਿਲ ਮੁੰਡੇ ਨੇ ਕੱਲ ਦੇ ਮੇਲੇ ਤੋਂ ਕਹਿੰਦੇ 41,000 ਦਿੱਤੇ ਮਹਿਰਾਜ ਦੀ ਟੀਮ ਲਈ ਖੇਡ ਕੇ ਲਾਲੇ ਪਾਸੇ ਕਹਿੰਦੇ ਬਾਲ ਹੀਰੇ ਦੀ ਪੈਂਦੀ ਹੈ ਦੂਜੇ ਪਾਸੇ ਕਹਿੰਦੇ ਕੋਟ ਭਾਈ ਵਾਲਾ ਕਹਿੰਦੇ ਕਰਦਾ ਕੋਸ਼ਿਸ਼ ਜਿਹੜਾ ਖੇਡ ਮੈਦਾਨ ਦੇ ਵਿੱਚ ਮੈਚ ਕਹਿੰਦੇ ਟਿਕਾਣੇ ਦਾ ਜਾਰੀ ਇਸ ਤੋਂ ਬਾਅਦ ਦੀਆਂ ਟੀਮਾਂ ਵੀ ਰੇੜੀ ਰਹਿਣਗੀਆਂ ਲਾਲੇ ਪਾਸੇ ਕੋਟ ਭਾਈ ਵਾਲਾ ਬੰਦਾ ਜਿਹੜਾ ਸੱਜਲੀ ਕਹਿੰਦੇ ਕਰਦਾ ਖੇਡ ਮੈਦਾਨ ਦੇ ਵਿੱਚ ਵੀ ਗੱਲ ਸੁਣ ਕੋਟ ਭਾਈ ਦਾ ਯਾਰਾ ਖੇਲੀ ਤੇ ਕੱਚਾ ਘਰ ਤੇ ਸਿਰ ਚਲਾਣਾ ਆ ਖੁਸ਼ੀਆਂ ਨਾਲ ਬੰਦੀਆਂ ਖੇਡਣਗੀਆਂ ਫਿਰ ਸੱਜਣਾ ਹੁਣ ਜਵਾਈਆਂ ਪੈਣਗੀਆਂ ਲਾਲੇ ਪਾਸੇ ਪੈਂਦੀ ਵਾਰ ਜਿਹੜੀ ਫੇਰ ਕਾਲ ਹਵਾ ਦੇ ਵਿੱਚ ਢਾਈ ਰੁਪਏ ਵਾਲਾ ਬੱਬੂ ਗਿੱਲ ਦੀਆਂ ਕੱਟ ਕਰਦਾ ਹੈ ਮੈਚ ਦੇ ਪਕੜ ਬਣਾ ਲਈ ਸ਼ੇਰਾਂ ਦੀ ਪਿੰਡ ਨੇ ਮੈਚ ਦੇ ਪਕੜ ਨੇ ਜਿਹੜੇ ਉਹ ਮਜ਼ਬੂਤ ਕਰ ਲਈ ਸ਼ੇਰਾਂ ਦੀ ਪਿੰਡ ਨੇ ਜਿਹੜੀ ਆਪਣੀਆਂ ਬਾਲਾਂ ਦੇ ਨਾਲ ਤੇ ਕਹਿੰਦੇ ਮੁੰਡੇ ਕਮਾਲ ਕਰੀ ਜਾਂਦੇ ਖੇਡ ਮੈਦਾਨ ਦੇ ਵਿੱਚ ਕੋਈ ਵਾਧੂ ਮੌਕਾ ਨਹੀਂ ਤਾਂ ਹਾਲੇ ਤੱਕ ਹੱਥ ਖੋਲਣ ਦਾ ਪੈਂਦੀ ਬਾਲ ਖੇਡ ਦਿੱਤਾ ਸ਼ਾਟ ਲਾਲੇ ਪਾਸੇ ਜਸ਼ਨ ਭੱਜਿਆ ਜ਼ਰੂਰ ਪਰ ਚਾਰ ਸਕੋਰ ਜਿਹੜੇ ਹੈਗੇ ਨੇ ਜਿਹੜੇ ਚਾਰ ਸਕੋਰ ਜਿਹੜੇ ਕਹਿੰਦੇ ਜੁੜ ਗਏ ਨੇ ਖੇਡ ਮੈਦਾਨ ਦੇ ਵਿੱਚ
ਇਨਸਾਨ ਵੀ ਹੋਣਾ ਚਾਹੀਦਾ ਕਿਸੇ ਦਾ ਦੋਸਤੋ। ਨਾਲੇ ਪਾਸੇ ਕਹਿੰਦੇ ਪਹਿਲੀ ਵਾਰ ਨਹੀਂ ਤੇ ਫੇਰ ਚੱਲ ਪਿਆ ਵਾਹ ਵੀ ਵਾਹ ਕਿਹਦਾ ਸ਼ਾਟ ਨਾ ਫਿਰ ਮੂਹ ਤੇ ਲੋ ਜਿਹਨੀਆਂ ਪੰਜਾਬੇ ਪਿੰਡ ਵਾਲਾ ਜਦ ਤੱਕ ਬਾਲ ਫੀਲ ਕਰ ਰਿਹਾ ਇੱਕ ਸਕੋਰ ਵਾਲਾ ਮਾਰਦਾ ਜਿਹੜਾ ਕਹਿੰਦੇ ਜੁੜ ਗਿਆ ਇੱਕ ਸਕੋਰ ਦੇ ਫਾਦੇ ਨੇ ਸਟ੍ਰਾਈਕ ਦੇ ਗੋਰਾ ਵੀ ਰੰਗੇ ਦੇ ਕੋਟ ਭਾਈ ਵਾਲਾ ਚਾਨਵੇਂ ਨੰਬਰ ਮੁੰਡਾ ਬੈਟਿੰਗ ਲਈ ਤਿਆਰ ਚੱਲ ਵੈਸਟ ਇੰਡੀਆ ਵਾਲਾ ਵਾਹ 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 ਵਾਲੇ ਪਾਸੇ ਕਹਿੰਦੇ ਦਸਰਾ ਕੈਚ ਡ੍ਰੌਪ ਤੇ ਕੀ ਛੱਕਾ ਕਿ ਚੌਂਕਾ ਜੀ ਚਾਰ ਸਕੋਰ ਆ ਗਏ ਜੀ ਚਾਰ ਆ ਗਏ ਜੀ ਰਾਜਾ ਸਿੰਘ ਯਾਦ ਕਰ ਅੰਕੁਸ਼ ਅਠਾਰਾਂ ਵੀਹ ਜੀ ਸਾਹਮਣੇ ਕਹਿੰਦੇ ਕਰਦਾ ਖੇਡ ਬਣਾਉਣ ਦੇ ਵਿੱਚ ਡਾਟ ਵਾਲ ਹੋਈ ਜੀ ਲੱਖ ਦਾ ਮੇਲਾ ਚੱਲਦਾ ਹੈ ਪੈਂਦੀ ਵਾਲ ਜਿਹੜੀ ਫੇਰ ਲਾ ਗੋਰਾ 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 ਜਿੱਤੀ ਜਿੰਮੀ ਪੰਜਾਬੀ ਪਿੰਡ ਦਾ ਭਾਈ ਅਗਲਾ ਬੱਲੇਬਾਜ਼ ਨੇੜੇ ਜਾਵੇ ਲਾਸਟ ਹੀ ਤਿੰਨ ਬੋਲ ਭਾਈ ਅਗਲਾ ਬੱਲੇਬਾਜ਼ ਨੇੜੇ ਜਾਵੇ ਕੋਟ ਭਾਈ ਦਾ ਬੈਟ ਦੋ ਰਹਿੰਦੇ ਸਾਡੇ ਕੋਲੇ ਜਸੂ ਮੁੰਡਾ ਨੇੜੇ ਕਰਦੇ ਇਸ ਤੋਂ ਬਾਅਦ ਵਾਲਾ ਕਿਉਂਕਿ ਦੋ ਮੈਚ ਰਹਿੰਦੇ ਆਪਣੇ ਕੋਲ ਇਸ ਤੋਂ ਬਾਅਦ ਉਹ ਕਰਵਾਉਣੇ ਵੀ ਬਹੁਤ ਜ਼ਰੂਰੀ ਹੈ ਲਓ ਜੀ ਤੁਹਾਨੂੰ ਇਹਦੇ ਬਾਅਦ ਖਾਵਾਂਗੇ ਕਾਪੇ ਦੀ ਬੈਟਿੰਗ ਬਾਈ ਕਾਪਾ ਓਪਨਰ ਹੀ ਆਊਗਾ ਜੀ ਪੰਜਾਬੀ ਦੀ ਪਧਾਰ ਦੀ ਬਾਅਦ ਲਓ ਜੀ ਕਿੰਨੀ ਚੌਥੀ ਇੱਕ ਸਕੋਰ ਦੋ ਰਹਿ ਗਈਆਂ ਬੋਲਾਂ ਉਦੋਂ ਬਾਅਦ ਇੱਕ ਪਾਰੀ ਖਤਮ ਹੋ ਜੂਗੀ ਬੜੇ ਵੱਡੇ ਛੱਕੇ ਮਾਰੇ ਤੋਂ ਕਾਪੇ ਨੇ ਪਰ ਆਦੇ ਹੁੰਦੇ ਵੀ ਫਿਰ ਵੀ ਪਰ ਹਾਰ ਗਏ ਕਈ ਵਾਰੀ ਹਾਲਾਤ ਐ ਬਣ ਜਾਂਦੇ ਵੀ ਸ਼ੇਰ ਬੱਬਰ ਸ਼ੇਰ ਵੀ ਟੱਕਰ ਜਾਂਦਾ ਹੈ ਤੇ ਪਰਾਇਆ ਵੀ ਕਾਪਾ ਇੱਕ ਵਧੀਆ ਬੈਟਸਮੈਨ ਹੈ ਤੇ ਆਪਾਂ ਉਹਦੀ ਇੱਜ਼ਤ ਕਰਦੇ ਹਾਂ 23 ਦਾ ਟਾਰਗੇਟ ਹੈ ਤੇ ਸਾਨੂੰ ਮਾਣ ਹੈ ਸਾਡੇ ਭਰਾ ਤੇ ਭਾਈ 23 ਕਰਦੇ ਆ ਜੋ ਹੈ ਕਿੰਨੇ 23 ਦਾ ਟਾਰਗੇਟ ਹੈ 23 ਦਾ ਬਸ ਦੋਸਤੋ ਸਿਰਫ 23 ਰਨਾਂ ਦਾ ਟਾਰਗੇਟ ਹੈ ਤੇ ਮੈਨੂੰ ਲੱਗਦਾ ਹੈ ਮੈਚ ਕਰ ਪਾਈ ਹੈ
ਚੱਲਦੇ ਮੈਂ ਜੇਤੂ ਫਿਰ ਉੱਤਰ ਮਾਰੇ ਦੇ ਨਾਲ ਵੈਸਟ ਇੰਡੀਜ਼ ਵਾਲਾ ਖਿਡਾਰੀ ਆ ਗਿਆ ਹੋਰ ਬੜਿਆ ਕੀ ਯਾਰ ਕੱਪੇ ਦੇ ਯਾਰ ਕੱਪ ਕਿਹੜੇ ਕਿੰਨੇ ਨੰਬਰ ਖਿਡਾਊਗਾ 23 ਕਰਦੇ ਜੀ ਜੇਤੂ ਦੇ ਲਈ ਕੋਟ ਭਾਈ ਫੀਲਡਿੰਗ ਆ ਵੀ ਜੀ ਕੋਟ ਭਾਈ ਕਿਉਂ ਇੱਥੇ ਰੱਖ ਦੋ ਬੈਟ ਵਨ ਡਾਊਨ ਕਿਹੜਾ ਹੁੰਦਾ ਮਤਲਬ ਵੀ ਜਿਹੜਾ ਤੀਜੇ ਨੰਬਰ ਤੇ ਆਉਂਦਾ ਮਾੜੀ ਗੱਲ ਹੈ ਯਾਰ ਪਹਿਲਾਂ ਆਉਣਾ ਚਾਹੀਦਾ ਪਹਿਲਾਂ ਵੀ ਸ਼ਾਲਾ ਤੇ ਰਮੀ ਫਿਰ ਤੁਹਾਨੂੰ ਹੋ ਸਕਦਾ ਹੈਲੋ ਥੋੜਾ ਜਿਹਾ ਮੈਚ ਚੈੱਕ ਸਕਦਾ ਵਾ ਮੇਰੇ ਵਟਸਐਪ ਤੇ ਮੈਸੇਜ ਕਰੋ ਭੇਜ ਮੈਨੂੰ ਨਹੀਂ ਲੱਗਦਾ ਕਿ ਜੋ ਸ਼ੇਰਾ ਵਾਲੀ ਹੈ ਉਹ ਥੋੜਾ ਸਾ ਇਸ ਤੋਂ ਮਤਲਬ ਆਸਾਨੀ ਸੇ ਜੀਤ ਸਕਤੀ ਹੈ ਕਿਆ ਕਹਿਣਾ ਚਾਹੋਗੇ ਆਪ ਇਸ ਬਾਰੇ ਮੈਂ ਫਕਰ ਦੋਸਤਾਂ ਦੇ ਹੋਣੀ ਹਰੀ ਸਦੀ ਦੇ ਚਰਚੇ ਰਾਜੇ ਕਿਲੇ ਸਾਰਾ ਹਰੀ ਸੰਜੇ ਯਾਦ ਜੀ ਜਾਂਦੇ ਪਰਖੇ ਭਾਈ ਜੀ 23 ਦਾ ਨਾਲ ਜਿਹੜਾ ਜਲਦੀ ਨਾਲ ਨਾਲ ਸਧੂ ਸਾਹਿਬ ਦਾ ਧੰਨਵਾਦ ਵੱਡਾ ਮੇਰਾ ਕਹਿੰਦੇ ਖੁਦ ਵੀ ਧਰਦੀ ਦੇ ਕਹਿੰਦੇ ਅੱਜ ਸਾਲ ਕਹਿੰਦੇ ਕਹਿੰਦੇ ਮੈਨੂੰ ਭਰਾ ਸਕਦਾ ਦੀ ਵੱਡੀ ਸਪੋਰਟ ਹੁੰਦੀ ਹੈ ਮੇਰੇ ਨਾਲ ਤੇ ਭਰਾ ਸਕਦਾ ਕਹਿੰਦੇ ਵਿਸ਼ੇ ਧਰਦੇ ਕਹਿੰਦੇ ਪੰਜਾਬ ਵੱਡਾ ਧੰਨਵਾਦ ਮੈਂ ਕਰਾਂਗਾ ਸਾਡੇ ਸਰਕਾਰ ਦੇ ਵਿਚੇਰਿਆਂ ਦਾ ਇਹਨਾਂ ਦੀ ਧਾਮੀ ਹਾਜ਼ਰੀ ਆਈ ਲੇਕਿਨ ਇਸ ਖੇਡ ਮੇਲੇ ਦੇ ਉੱਪਰ ਤੇ ਨਾਲ ਕਹਿੰਦੇ ਰਾਜੂ ਬਾਈ ਜੀ ਸਾਡੇ ਨਾਲ ਧਰਮਿੰਦਰ ਸਿੰਘ ਜੀ ਔਰ ਮਨੋਜ ਪ੍ਰਧਾਨ ਨਾਲ ਕਹਿੰਦੇ ਅਨਮੋਲ ਆਦਮੀ ਭਰਾ ਸਕਦਾ ਤੇ ਸਾਰੇ ਵੀਰਾਂ ਦਾ ਕਹਿੰਦੇ ਵਿਸ਼ੇ ਤੌਰ ਤੇ ਮੈਂ ਧੰਨਵਾਦ ਕਰਾਂਗਾ ਜਿਹੜਾ ਕਹਿੰਦੇ ਸਾਡੇ ਭਰਾਵਾਂ ਦਾ ਨਾਲ ਕਵਰ ਪਾ ਗਈ ਉਹਨੇ ਨਾਲ ਦੇਖੇ ਵਰਗੇ ਭਰਾ ਸਾਡੇ ਵੱਡਾ ਮੇਲਾ ਖੇਡਿਆ ਜਾ ਰਿਹਾ ਕਹਿੰਦੇ ਕਰੋੜ ਦੀ ਧਰਤੀ ਦੇ ਵੱਡੇ ਜੋ ਸਾਡੇ ਵੱਡੇ ਭਰਾਵਾਂ ਦੇ ਅੱਜ ਦੇ ਮੇਲੇ ਤੇ ਤੇ ਪੁੱਲੂ ਫਿਰਨ ਨੇ ਪਹਿਲੀ ਟਪਾਤੀ ਹੈ ਲਾਦਲੇ ਪਾਸੇ ਛੱਕਾ ਪਹਿਲੀ ਵਾਰ ਤੇ ਵਧੀਆ ਅਗਰ ਕਹਿੰਦੇ ਬੰਦੂ ਖੋਬਲ ਭਰਾ ਸਕਦਾ ਜਿਹੜਾ ਵਿਸ਼ੇ ਧਰ ਦੇ ਕਹਿੰਦੇ ਪੰਜਾਬ ਭਰਾ ਸਕਦਾ ਧਰਮੀ ਖਾਈ ਆਉਂਦੇ ਕਹਿੰਦੇ ਇਸ ਵੱਡੇ ਖੇਡ ਮੇਲੇ ਦੇ ਉੱਪਰ ਸਾਡੇ ਵੱਡੇ ਭਰਾ ਦੇ ਬਹੁਤ ਸਪੋਰਟ ਵੀ ਕਰਨਾ ਜਦੋਂ ਪਿੰਡ ਮੇਲਾ ਆਵੇ ਤੇ ਵੱਡਾ ਸਾਥ ਦਾ ਭਰਾ ਸਕਦਾ ਇਸ ਸਾਲ ਵੱਡਾ ਮੇਲਾ ਕਰਾਉਂਦੇ ਭਰਾ ਸਕਦੇ ਆਪਣੇ ਪਿੰਡ ਆਏ ਸਾਲ ਕਹਿੰਦੇ ਆਪਣੇ ਨਗਰ ਚ ਵੱਡਾ ਮੇਲਾ ਕਹਿੰਦੇ ਖੇਡ ਜਿਹੜਾ ਸਰਦਾਰ ਜਗਾਇਆ ਸੀ ਸਰਪੰਚ ਸਾਹਿਬ ਜਿਹਨਾਂ ਦੀ ਵੱਡੀ ਸਪੋਰਟ ਹੁੰਦੀ ਹੈ ਮੇਲੇ ਨੂੰ ਤੇ ਮੈਨੂੰ ਵੀ ਭਰਾ ਸਾਡੇ ਵਿਸ਼ੇ ਧਰ ਦੇ ਕਹਿੰਦੇ ਪੁੱਜੇ ਹੋਏ ਹੈ ਲਾਦਲੇ ਪਾਸੇ ਕਹਿੰਦੇ ਹਾਲਾਂ ਜਿਹੜੀਆਂ ਕਹਿੰਦੇ ਪੈਂਦੀਆਂ ਨੇ ਖੇਡ ਬਣਾਉਣ ਦੇ ਵਿੱਚ ਦੂਜੇ ਪਾਸੇ ਕਹਿੰਦੇ ਵਿਸ਼ਾਲਾ ਆ ਗਿਆ ਸੀਤੋ ਦੀ ਧਰਤੀ ਦਾ ਹੈ ਇਹ ਮੁੰਡਾ ਜਿਹੜੇ ਮਾਨਸੇ ਦੇ ਪਿੰਡਾਂ ਦੇ ਮੋਟਰਸਾਈਕਲ ਜਿੱਤਿਆ ਹੈ ਲਾਓ ਸਾਹਮਣੇ ਪੈਂਦੀ ਵਾਲੀ ਵੀ ਫੇਰ ਆਓ ਸੀਤੋ ਦਾ ਕਹਿੰਦੇ ਵਿਸ਼ਾਲ ਟਰਾਈ ਕਰਨਾ ਹੈ ਫਿਰ ਖੇਡ ਮੈਦਾਨ ਦੇ ਵਿੱਚ ਆਪਾਂ ਦੇਖਾਂਗੇ ਇਹਨੇ ਵੀਰਪੁਰ ਕਲਾਂ ਦੇ ਖੇਡ ਦੇ ਲਈ ਇੱਕ ਨਵਾਂ ਡੀਲ ਮੋਟਰਸਾਈਕਲ ਜਿੱਤਿਆ ਤਰਵਾਲੀ ਦੀ ਟੀਮ ਦੇ ਲਈ ਖੇਡ ਕੇ ਕਦੇ ਤਰਵਾਲੀ ਦੀ ਟੀਮ ਦੇ ਲਈ ਖੇਡ ਕੇ ਡੇਢ ਲੱਖ ਜਿੱਤਿਆ ਮੁੰਡੇ ਨੇ ਅੰਦਰ ਕਹਿੰਦੇ ਸਰਵਣਜੀਤ ਸਿੰਘ ਨੇ ਵਿਰਕ ਫਿਰ ਇਹਨੇ ਵਿਸ਼ੇ ਤੌਰ ਤੇ ਕਹਿੰਦੇ ਪੁੱਜੇ ਮੈਂ ਧੰਨਵਾਦ ਕਰਾਂਗਾ ਪੈਂਦੀ ਵਾਰ ਵਿਸ਼ਾਲਾ ਵਿਸ਼ਾਲਾ ਸੀਤੋ ਗੁਲੋ ਲਾਦਲੇ ਪਾਸੇ ਕਹਿੰਦੇ ਆਪ ਤੇ ਪੰਜਾਬ ਰਹਿੰਦਾ ਹੈ ਪਰ ਖੇਡ ਬੋਲਦੀ ਹੈ ਮੁੰਡਿਆਂ ਨੇ ਹੁਣ ਇਹਨਾਂ ਦੇ ਸ਼ਕਤੀਮਾਨ ਦੇ ਤੌਰ ਤੇ ਜਾਣਦੀ ਹੈ ਜਿਹਨੇ ਚਾਸ ਕੋ ਦੇ ਫਾਲੇ ਕਹਿੰਦੇ ਕਰ ਦਿੱਤੇ ਹੈ ਫਾਲਾ ਬੋਲੋ ਦੀ ਪੈਂਦੀ ਹੈ ਹੁਣ ਆ ਬੋਲਾ ਪਿੰਡ ਵੀ ਫਾਜ਼ਿਲਕੇ ਦੀ ਧਰਦੇ ਵੱਡੇ ਖਿਡਾਰੀ ਜਿਹੜੇ ਫਾਜ਼ਿਲਕੇ ਦੇ ਪਰ ਦੇਖਣਗੇ ਟੀਮਾਂ ਜਿਹੜੇ ਸ੍ਰੀ ਬਖਸਰ ਸਾਹਿਬ ਦੀ ਖੇਡਦੀ ਹੈ ਲਾਓ ਸਾਹਮਣੇ ਦੇਖਣਗੇ ਚਾਸ ਜਿਹੜੇ ਜ਼ੋਰ ਦਿੱਤੇ ਮੁੰਡੇ ਨੇ ਬਾਜੂਗਾ
ਜਿਹੜੇ 1400 ਜਿਹੜੇ ਕਹਿੰਦੇ ਬਣ ਗਏ ਨੇ ਬਸ ਕਰੋ ਸਾਡੀਆਂ ਬਾਣ ਦੇ ਸ਼ੀਸ਼ੀ ਤੋਂ ਮੈਂ ਪਹੁੰਚਦੇ ਧੰਨਵਾਦ ਕਰਾਂਗਾ ਸਾਡੇ ਸਰਕਾਰ ਦੇ ਵਿੱਚ ਜਿਹੜੇ ਪਹੁੰਚੇ ਨੌਰੇ ਨਹੀਂ ਵੀ ਅੱਲਾ ਪਾਉਂਦੇ ਆਹ ਵੀ ਬਦਲ ਜਾਂਦੇ ਮੈਂ ਥੋੜ੍ਹਾ ਜਲਦੀ ਨਾਲ ਪਲੇ ਕਰੀਏ ਜਿਹੜੇ ਬਾਕੀ ਨੇ ਖੇਡਿਆ ਸ਼ਾਟ ਰੰਮੀ ਇਸ ਸਮੇਂ ਦੇਖਾਂਗੇ ਇੱਕ ਸਕੋਰ ਜਿਹੜਾ ਕਹਿੰਦੇ ਜੋੜਦਾ ਹੋਇਆ ਖੇਡ ਮੈਦਾਨ ਦੇ ਵਿੱਚ ਬਹੁਤ ਬਹੁਤ ਧੰਨਵਾਦ ਸਾਡੀਆਂ ਸਰਕਾਰ ਦੇ ਸ਼ਹੀਦਾਂ ਦਾ ਜਿਹਨਾਂ ਦੇ ਕਹਿੰਦੇ ਵੱਡੇ ਯੋਗਦਾਨ ਅੱਜ ਦੇ ਕਹਿੰਦੇ ਇਸ ਵੱਡੇ ਖੇਡ ਮੇਲੇ ਨੂੰ ਜਿਹੜੇ ਕਹਿੰਦੇ ਜੋੜਦਾ ਬਹੁਤ ਬਹੁਤ ਧੰਨਵਾਦ ਭੋਲੇ ਕੀ ਫੌਜ ਵੈਲਫੇਅਰ ਸੁਸਾਇਟੀ ਐਂਡ ਗੁਰੂ ਨਾਨਕ ਸਪੋਰਟਸ ਕਲੱਬ ਮਲੋਟ ਜਿਹਨਾਂ ਦੇ ਵੱਲੋਂ ਵੱਡਾ ਉਪਰਾਲਾ ਕਹਿੰਦੇ ਅੱਜ ਮਲੋਟ ਦੀ ਧਰਤੀ ਤੇ ਵੱਡਾ ਖੇਡ ਮੇਲਾ ਕਹਿੰਦੇ ਖੇਡਿਆ ਜਾ ਰਿਹਾ ਲਾਂਦਲੇ ਪਾਸੇ ਕਹਿੰਦੇ 7 ਸਕੋਰ ਜਿਹੜੇ ਉਹ ਕਹਿੰਦੇ ਬਾਕੀ ਨੇ ਮੈਚ ਨੂੰ ਕਹਿੰਦੇ ਜਿੱਤਣ ਦੇ ਲਈ ਅਗਲਾ ਮੈਚ ਭਲਾਉਣ ਤੇ ਪੰਜਾਬਾ ਪਹਿਲਾ ਪੂਲ ਕਲੀਅਰ ਮੁਕਾਬਲਾ ਜਿਹੜੀ ਚੱਲਦੇ ਵਿੱਚ ਜਿੱਤ ਗਈ ਉਹ ਖੇਡੂ ਧਰਮਾਲੇ ਦੇ ਨਾਲ ਦੂਜਾ ਪੂਲ ਕਲੀਅਰ ਮੁਕਾਬਲਾ ਪਹਿਲੀ ਵਾਰ ਰਮੀ ਸ਼ੇਰਾਲੀ ਪਿੰਡ ਦਾ ਕੋਸ਼ਿਸ਼ ਕਰਦਾ ਬਲਜਿੰਦਰ ਕਿੱਕਰਾ ਜੀ ਸਾਡੇ ਬਹੁਤ ਸਤਿਕਾਰ ਜੋਗਦੇ ਉਹਨਾਂ ਦੇ ਮੈਂ ਧੰਨਵਾਦ ਕਰਾਂਗਾ ਵਿਸ਼ੇਸ਼ ਤੌਰ ਤੇ ਵੱਡਾ ਮੇਲਾ ਕਹਿੰਦੇ ਜਿੱਥੇ ਦਾ ਜਾ ਰਿਹਾ ਮਲੋੜ ਦੀ ਧਰਤੀ ਤੇ ਤੇ ਵੱਡੇ ਮੇਲੇ ਦੀ ਕਹਿੰਦੇ ਵੱਡੀ ਗੱਲਬਾਤ ਆ ਸਾਰੇ ਸਾਡੇ ਦਾਨੀ ਸੱਜਣਾ ਦਾ ਵੱਡਾ ਧੰਨਵਾਦ ਜਿਹਨਾਂ ਦੇ ਕਹਿੰਦੇ ਵੱਡੇ ਯੋਗਦਾਨ ਅੱਜ ਦੇ ਕਹਿੰਦੇ ਇਸ ਵੱਡੇ ਖੇਡ ਮੇਲੇ ਨੂੰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਜਿਹਨਾਂ ਦੇ ਮੈਂ ਕਹਿੰਦੇ ਯੋਗਦਾਨ ਦੇ ਸਦਕਾ ਇਹ ਮੇਲਾ ਜਿਹੜਾ ਮਲੋੜ ਦੀ ਧਰਤੀ ਦੇ ਕਹਿੰਦੇ ਖੇਡਿਆ ਜਾ ਰਿਹਾ ਹੈ ਜਿਹੜੇ 6 ਸਕੋਰ ਬਾਕੀ ਨੇ ਕੋਟ ਭਾਈ ਦਾ ਬਾਲ ਜਿਹੜੀ ਕਹਿੰਦੇ ਡਾਟ ਹੋ ਗਈ ਹੈ ਕੋਈ ਨੀ ਵਿਸ਼ਾਲ ਮਸਲ ਹੈ ਸਕੋਰ ਵੀ ਮੈਨੂੰ ਲੱਗਦਾ ਜੀ 17 ਹੋ ਚੁੱਕੇ ਨੇ ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਭਰਾਸਾ ਦੇ ਅੱਜ ਦੇ ਵੱਡੇ